नमस्कार दोस्तों, मैं हाँ थोड़ा दोस्त मनु मोड़ ते पंजाब जीके दी क्लासेस ऑलरेडी अपने चैनल ते स्टार्ट ने ते आज तो आपां स्टार्ट करांगे करंट अफेयर दे इंपोर्टेंट एमसीक्यू। दोस्तों मैं ये तो जनवरी तो लैके मार्च तक दे जिहड़े भी इंपोर्टेंट करंट अफेयर दे क्वेश्चन एग्जाम विच बन सकते हैं वह कवर करावांगा। जो अपने 6 महीनों के टोटल जिहड़े जून तक की करंट अफेयर कंप्लीट हो गए, उस तो बाद 2021 के 6 मंथ की भी करवा देंगे, क्योंकि मोस्टली एग्जाम की है 6 महीने की ही करंट अफेयर पूछी जाती है। बट आप थोड़ा जा एक्स्ट्रा कर लेंगे, 2021 की लास्ट वाले 6 मंथ ने उन्होंने करंट अफेयर के क्वेश्चन भी कवर कर लेंगे। ओके दोस्तों, काफ़ी इंपोर्टेंट क्वेश्चन है, सिर्फ वीडियो में देखो नाल दी नाल ही इसनों राइट डाउन जरूर कर लियो। तो सब तो पहला क्वेश्चन नंबर 1 की गल करिए, देख सकते हो डैश राज पहला राज है जिसने हिंदी भाषा में MBBS की तैयारी की घोषणा की है। मतलब कि भारत का वो किहड़ा राज है जिसने MBBS जी डॉक्टरेट की पढ़ाई होंगी है, इस वास्ते उन्होंने घोषित किया है कि यह इंग्लिश विच नहीं हिंदी विच होगी। तो इन्हों नीचे ऑप्शन है, तो देख सकते हो नीचे ऑप्शन, ऑप्शन नंबर ए उत्तर प्रदेश, ऑप्शन नंबर बी मध्य प्रदेश, ऑप्शन नंबर सी पंजाब, ऑप्शन नंबर डी हरियाणा। तो इसका जो राइट आंसर होगा ऑप्शन नंबर बी मध्य प्रदेश का राइट आंसर हो जाएगा। मध्य प्रदेश ने घोषित किया है कि जी MBBS की पढ़ाई है वह असी हिंदी विच करवाया करांगे। इस अलावा कुछ इंपोर्टेंट पॉइंट भी तुसीं नोट कर लो, जिहड़ा मध्य प्रदेश है इत्थे दा मुख्यमंत्री कौन है, शिवराज सिंह चौहान है। तो मध्य प्रदेश की राजधानी कौन है, भोपाल मध्य प्रदेश की राजधानी है। इस बाद क्वेश्चन नंबर 2 की गल करिए, भारत की पहली हाइड्रोजन फ्यूल कार मिराई, इत्थे आपां देख सकते हैं भारत की पहली है, भारत विच बनाई गई है हाइड्रोजन फ्यूल कार जिसका नाम की है दोस्तों मिराई है, यह कार का नाम है मिराई, यह डैश कंपनी द्वारा बनाई गई है। ओके दोस्तों, जो तुम्हें पता है सवाल का आंसर तो वीडियो में कमेंट कर दिया करो, जो नहीं पता तो मैं ऑलरेडी तुम्हें दस ही देवगा। ओके, तो ऑप्शन इतने तुम देख सकते हो, ऑप्शन नंबर ए मारुति, ऑप्शन नंबर बी महिंद्रा, ऑप्शन नंबर सी टोयोटा, तो ऑप्शन नंबर डी किया मोटर्स। तो इसका जो राइट आंसर होगा वह टोयोटा हो जाएगा। टोयोटा ने भारत सरकार जोड़ा यह एग्रीमेंट किया है कि वह आने वाले 2 या 3 साल के अंदर अंदर हाइड्रोजन फ्यूल कार जी वो इंडिया में लॉन्च कर देंगे। एक मॉडल तो इन्होंने लॉन्च ऑलरेडी कर दिता, मतलब कि एक अद्धी कार ही बनाई है जो सिर्फ VIP लोग यूज़ कर सकते हैं, जिसका नाम की है मिराई है, गड्डी का नाम है मिराई है। इस बाद कुछ इंपोर्टेंट पॉइंट नोट कर लो इस रिगार्डिंग, तो जी कार सब तो पहले चलाई थी जिन्हें वह नितिन गडकरी है, जो कौन अपने भारत के मंत्री ने वह किहड़ा मंत्रालय संभाले हुआ उसने, भारत का रोड यानी सड़क और आवाजाई ट्रांसपोर्ट और रोड डिपार्टमेंट है जिहड़ा नितिन गडकरी कोल। एग्जाम विच क्वेश्चन ये पूछा जा सकता है कि रोड एंड ट्रांसपोर्ट मिनिस्टर कौन है, तो याद रखो नितिन गडकरी है। तो जिहड़ी कार का नाम भी पूछा जा सकता है कि हाइड्रोजन फ्यूल की पहली कार कि है, तो मिराई यह पहली कार है। इस तो बाद क्वेश्चन नंबर 3 की गल करिए, कर्नाटक सरकार ने डैश वालों स्कूल अते कॉलेजों विच हिजाब ते रोक लगा दिता है। दोस्तों हिजाब की हुंदा तुहानू पता होगा, शायद मुस्लिम जिहड़े धर्म नू यकीन करदे ने, मुस्लिम धर्म दे फीमेल्स हुंदियां ने, लड़कियां हुंदियां ने, वह एक ब्लैक रंग का बुरखा जिहा पहन के रखदियां ने। पिछे जी मतलब कि महाराष्ट्र की साइड बहुत ज़्यादा जुलूस निकला सी हिजाब नू लैके, मतलब कि बहुत कॉन्ट्रोवर्सी बन गई सी, तां करके उस तो बाद कर्नाटक सरकार ने यह डिसाइड किया कि स्कूल विच स्कूल या कॉलेज में हिजाब से रोक लगाना चाहिए है या नहीं। तो यह किस बेस से इन्होंने डिसाइड किया कि स्कूल या कॉलेज में हिजाब अलाउड नहीं है, सरकार ने कहा क्योंकि इन्होंने पहला सब कुछ इंक्वायरी की, जो मुस्लिम धर्मों तो पता लग गया कि मुस्लिम धर्म में यह लाजमी नहीं है कि जरूरी ही है, पहनना लाजमी है, वह अपनी मर्जी है इन्हों की। तो हुण स्कूल और कॉलेज ने उत्थे अड रूल होंगे ने, अपन यूनिफॉर्म पहन के जानी पैंदी है, तां करके कर्नाटक सरकार ने कहा कि यह इस पर रोक लगाई जाए कि हिजाब स्कूल हिजाब विच कोई भी बच्चा स्कूल विच जां कॉलेज विच कोई भी बच्चा हिजाब पहन के नहीं जाएगा। तो किस बेस से कहा सी कर्नाटक सरकार ने, उन्होंने मुस्लिम धर्म के लोगों नाल गलबात की, जिस तो पता लग गया उन्होंने कि मुस्लिम धर्म विच यह लाजमी नहीं है। इस नूं नज़र विच रखते हुए इन्होंने की करता, सरकारी स्कूलों और कॉलेजों में हिजाब से रोक लगा दी। इस तो अलावा कुछ मेन पॉइंट ने, जिहड़ा कर्नाटक का मुख्यमंत्री है उसका नाम क्या है, बसवराज बोमई, इसका जिहड़ा मुख्यमंत्री है, तो इसकी राजधानी कर्नाटक की बैंगलोर है। क्योंकि दोस्तों एग्जाम पूछ ले जाते हैं
ਕਿਹੜੀ ਵੀ ਆਪਣੇ ਸਟੇਟ ਦੀ ਰਾਜਧਾਨੀ ਪੁੱਛ ਲਈ ਜਾਂਦੀ ਹੈ ਜਾਂ ਉਸ ਦਾ ਸੀਐਮ ਪੁੱਛ ਲਿਆ ਜਾਂਦਾ, ਤਾਂ ਕਰਕੇ ਇਹ ਵੀ ਨਾਲ ਦੀ ਨਾਲ ਰਾਈਟ ਡਾਊਨ ਜ਼ਰੂਰ ਕਰ ਲਿਓ। ਐਂਡ ਜੇ ਤੁਸੀਂ ਹਾਲੇ ਤੱਕ ਸਾਡਾ ਵਟਸਐਪ ਗਰੁੱਪ ਨਹੀਂ ਜੁਆਇਨ ਕੀਤਾ ਤਾਂ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮੈਂ ਦੇ ਦਿੱਤਾ, ਉੱਥੇ ਜਾ ਕੇ ਵਟਸਐਪ ਗਰੁੱਪ ਵੀ ਜੁਆਇਨ ਕਰ ਲਓ। ਇਸ ਤੋਂ ਇਲਾਵਾ ਕੁਐਸਚਨ ਨੰਬਰ 4 ਦੀ ਗੱਲ ਕਰੀਏ, ਭਗਤ ਸਿੰਘ ਦਾ ਨਿਵਾਸ ਪਿੰਡ ਕਿਹੜਾ ਹੈ, ਮਤਲਬ ਜੱਦੀ ਪਿੰਡ ਕਿਹੜਾ ਹੈ, ਇਹ ਸਭ ਨੂੰ ਪਤਾ ਹੋਵੇਗਾ। ਇਸ ਦਾ ਆਪਸ਼ਨ ਇਸ ਦਾ ਆਂਸਰ ਮੈਂ ਤੁਹਾਨੂੰ ਨਹੀਂ ਦੱਸਾਂਗਾ ਕਿਉਂਕਿ ਹਾਲਾਂ ਹੀ ਪਿੱਛੇ ਜੀ ਭਗਵੰਤ ਮਾਨ ਜੀ ਨੇ ਇੱਥੇ ਸਹੁੰ ਚੁੱਕ ਸਮਾਗਮ ਕੀਤਾ ਸੀ, ਤਾਂ ਇਸ ਸਵਾਲ ਦਾ ਆਂਸਰ ਹੈ ਜਿਹੜਾ ਤੁਸੀਂ ਵੀਡੀਓ ਵਿੱਚ ਕਮੈਂਟ ਕਰਕੇ ਮੈਨੂੰ ਦੱਸ ਦਿਓ। ਓਕੇ ਦੋਸਤੋ, ਅਤੇ ਕੁਝ ਮੇਨ ਪੁਆਇੰਟ ਹੈ ਇੱਥੇ ਆਪਾਂ ਦੇਖ ਲੈਂਦੇ ਹਾਂ। ਜਨਮ ਤਰੀਕ ਜਿਹੜਾ ਸ਼ਹੀਦ ਭਗਤ ਸਿੰਘ ਜੀ ਸੀ ਉਹਨਾਂ ਦੀ ਡੇਟ ਆਫ ਬਰਥ ਕੀ ਸੀ, ਐਗਜ਼ਾਮ ਵਿੱਚ ਕਈ ਵਾਰ ਪੁੱਛ ਲਈ ਜਾਂਦੀ ਹੈ, ਤਾਂ ਯਾਦ ਰੱਖਿਓ 7 ਸਪਟੰਬਰ 1907 ਵਿੱਚ ਇਹਨਾਂ ਦਾ ਬਰਥ ਹੋਇਆ ਸੀ, ਅਤੇ ਡੈਥ ਡੇਟ ਕੀ ਸੀ, ਤਾਂ 23 ਮਾਰਚ 1931 ਈਸਵੀ ਵਿੱਚ ਇਹਨਾਂ ਦੀ ਡੈਥ ਹੋ ਗਈ ਸੀ। ਕੁਐਸਚਨ ਨੰਬਰ 5 ਦੀ ਗੱਲ ਕਰੀਏ, ਪੰਜਾਬ ਦੇ ਮੌਜੂਦਾ ਗਵਰਨਰ ਦਾ ਨਾਮ ਕੀ ਆ, ਆਪਸ਼ਨ ਤੁਹਾਡੇ ਕੋਲ ਨੇ ਏ ਕੇਸ਼ਵ ਚੰਦ ਭਾਰਗਵ, ਬੀ ਬਨਵਾਰੀ ਲਾਲ ਪੁਰੋਹਿਤ, ਸੀ ਬਿਕਰਮਜੀਤ ਸਿੰਘ ਮਜੀਠੀਆ, ਅਤੇ ਡੀ ਧਰਮਿੰਦਰ ਸਿੰਘ ਬਹੁਤ। ਤਾਂ ਇਸਦਾ ਜਿਹੜਾ ਰਾਈਟ ਆਂਸਰ ਹੋਵੇਗਾ ਆਪਸ਼ਨ ਨੰਬਰ ਬੀ ਬਨਵਾਰੀ ਲਾਲ ਪੁਰੋਹਿਤ ਇਸਦਾ ਰਾਈਟ ਆਂਸਰ ਹੋ ਜਾਵੇਗਾ। ਅਤੇ ਕੁਝ ਮੇਨ ਇੰਪੋਰਟੈਂਟ ਨੇ ਪੁਆਇੰਟ ਵੀ ਯਾਦ ਕਰ ਲਿਓ, ਬਨਵਾਰੀ ਲਾਲ ਪੁਰੋਹਿਤ ਪੰਜਾਬ ਵਿੱਚ 29ਵੀਂ ਗਿਣਤੀ ਦਾ, ਮਤਲਬ ਕਿ ਨੰਬਰ ਵਾਈਜ਼ ਦੇਖੀਏ ਤਾਂ 29ਵਾਂ ਜਿਹੜਾ ਗਵਰਨਰ ਨਿਯੁਕਤ ਕੀਤਾ ਗਿਆ ਹੈ। ਅਤੇ ਇਹ ਇਸਨੇ ਕਦੋਂ ਆਪਣੀ ਜੋਬ ਜਿਹੜਾ ਆਪਣਾ ਇਹ ਗਵਰਨਰ ਹੀ ਸੰਭਾਲੀ ਸੀ ਇਹਨਾਂ ਨੇ, 31 ਸਪਤੰਬਰ 2001 ਵਿੱਚ, ਇਹ 21 ਵਿੱਚ ਪੰਜਾਬ ਦਾ ਗਵਰਨਰ ਨਿਯੁਕਤ ਕੀਤਾ ਗਿਆ ਸੀ। ਵੀ ਦੋਸਤੋ, ਇੱਕ ਰਿਕੁਐਸਟ ਹੈ, ਜੇ ਵੀਡੀਓ ਬੈਨੀਫਿਸ਼ੀਅਲ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟ ਨਾਲ ਕੀ ਹੁੰਦਾ, ਮੈਂ ਮੋਟੀਵੇਟ ਹੁੰਦਾ ਅਤੇ ਮੇਰਾ ਮਨ ਕਰਦਾ ਕਿ ਹੋਰ ਤੁਹਾਨੂੰ ਵਧੀਆ ਵਧੀਆ ਵੀਡੀਓਜ਼ ਪ੍ਰੋਵਾਈਡ ਕਰਵਾਵਾਂ। ਇਸ ਕਰਕੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਐਂਡ ਇਸ ਤੋਂ ਬਾਅਦ ਕੁਐਸਚਨ ਨੰਬਰ 6 ਦੀ ਗੱਲ ਕਰੀਏ, ਉੱਤਰ ਪ੍ਰਦੇਸ਼ ਦੀਆਂ ਵਿਧਾਨ ਸਭਾ ਦੀਆਂ ਚੋਣਾਂ 2022 ਵਿੱਚ ਕਿਹੜੀ ਪਾਰਟੀ ਨੇ ਬਹੁਮਤ ਹਾਸਿਲ ਕੀਤੀ ਸੀ। ਇਸ ਬਾਰੇ ਲਗਭਗ ਸਭ ਨੂੰ ਹੀ ਪਤਾ ਹੋਵੇਗਾ, ਬਟ ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦਾ, ਉੱਤਰ ਪ੍ਰਦੇਸ਼ ਵਿੱਚ BJP ਨੇ ਬਹੁਮਤ ਹਾਸਿਲ ਕੀਤੀ ਸੀ। ਅਤੇ ਕੁਝ ਆਪਾਂ ਮੇਨ ਪੁਆਇੰਟ ਦੀ ਗੱਲ ਕਰੀਏ, ਉੱਤਰ ਪ੍ਰਦੇਸ਼ ਵਿੱਚ ਕੁੱਲ ਵਿਧਾਨ ਸਭਾ ਸੀਟਾਂ ਕਿੰਨੀਆਂ ਨੇ, ਐਗਜ਼ਾਮ ਵਿੱਚ ਬਹੁਤ ਵਾਰ ਪੁੱਛੇ ਜਾਂਦੇ ਨੇ ਇਸ ਤਰ੍ਹਾਂ ਦੇ ਕੁਐਸਚਨ, ਕਿਸੇ ਵੀ ਸਟੇਟ ਦੀ ਵਿਧਾਨ ਸਭਾ ਦੀਆਂ ਸੀਟਾਂ ਬਾਰੇ ਪੁੱਛ ਲਿਆ ਜਾਵੇਗਾ। ਤਾਂ ਯਾਦ ਰੱਖੋ, ਉੱਤਰ ਪ੍ਰਦੇਸ਼ ਦੀ ਜਿਹੜੀ ਵਿਧਾਨ ਸਭਾ ਦੀ ਸੀਟ ਹੈ ਉਹ ਟੋਟਲ ਨੇ ਉਹ 403 ਸੀਟਾਂ ਨੇ, ਅਤੇ BJP ਨੇ ਕਿੰਨੀਆਂ ਸੀਟਾਂ ਹਾਸਿਲ ਕੀਤੀਆਂ ਸੀ, 255 ਸੀਟਾਂ, ਅਤੇ ਜਿੱਤ ਪ੍ਰਾਪਤ ਕੀਤੀ ਸੀ। ਅਤੇ ਜਿਹੜਾ ਉੱਤਰ ਪ੍ਰਦੇਸ਼ ਦਾ ਮੁੱਖ ਮੰਤਰੀ ਹੈ ਉਸਦਾ ਨਾਮ ਕੀ ਹੈ, ਯੋਗੀ ਆਦਿੱਤਿਆ ਨਾਥ ਉਸਦਾ ਨਾਮ। ਐਂਡ ਕੁਐਸਚਨ ਨੰਬਰ 7 ਦੀ ਗੱਲ ਕਰੀਏ, ਉੱਤਰਾਖੰਡ ਦੀ ਵਿਧਾਨ ਸਭਾ ਚੋਣਾਂ 2022 ਵਿੱਚ ਕਿਹੜੀ ਪਾਰਟੀ ਨੇ ਬਹੁਮਤ ਹਾਸਿਲ ਕੀਤੀ ਸੀ। ਇੱਥੇ ਵੀ BJP ਨੇ ਹੀ ਹਾਸਿਲ ਕੀਤੀ ਸੀ, ਭਾਜਪਾ ਨੇ। ਅਤੇ ਆਪਾਂ ਉੱਤਰਾਖੰਡ ਦੀ ਗੱਲ ਕਰੀਏ ਤਾਂ ਇਸ ਵਿੱਚ ਕੁੱਲ ਸੀਟਾਂ ਨੇ 70 ਨੇ, ਅਤੇ ਭਾਜਪਾ ਨੂੰ ਕਿੰਨੀ ਮਿਲੀਆਂ ਸੀ, 47 ਸੀਟਾਂ ਮਿਲੀਆਂ ਸੀ, ਅਤੇ ਬਹੁਮਤ ਨਾਲ ਇਹ ਜਿੱਤ ਗਿਆ ਸੀ। ਅਤੇ ਇਹਨਾਂ ਦਾ ਜਿਹੜਾ ਮੁੱਖ ਮੰਤਰੀ ਕੌਣ ਬਣਿਆ ਸੀ, ਪੁਸ਼ਕਰ ਸਿੰਘ ਧਾਮੀ, ਜਿਹੜਾ ਉੱਤਰਾਖੰਡ ਦਾ ਮੁੱਖ ਮੰਤਰੀ ਨਿਯੁਕਤ ਕੀਤਾ ਗਿਆ ਸੀ। ਕੁਐਸਚਨ ਨੰਬਰ 8 ਦੀ ਗੱਲ ਕਰੀਏ, ਪੰਜਾਬ ਦੇ ਵਿਧਾਨ ਸਭਾ ਦੀ ਚੋਣਾਂ ਵਿੱਚ ਕਿਹੜੀ ਪਾਰਟੀ ਨੇ ਬਹੁਮਤ ਹਾਸਿਲ ਕੀਤੀ ਸੀ। ਇਹ ਵੀ ਸਭ ਨੂੰ ਪਤਾ ਹੋਵੇਗਾ, ਹੈ ਨਾ, ਜਿਵੇਂ ਕਿ ਮੈਂ ਤੁਹਾਨੂੰ ਦੱਸ ਵੀ ਦਿੰਦਾ, ਆਮ ਆਦਮੀ ਪਾਰਟੀ ਨੇ ਜਿਹੜੀ ਪੰਜਾਬ ਦੀ ਵਿਧਾਨ ਸਭਾ ਚੋਣਾਂ ਵਿੱਚ ਬਹੁਮਤ ਹਾਸਿਲ ਕੀਤੀ ਸੀ। ਇਸ ਦਾ ਰਾਈਟ ਆਂਸਰ ਡੀ ਹੋ ਜਾਵੇਗਾ। ਅਤੇ ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਕੁੱਲ 117 ਸੀਟਾਂ ਨੇ ਵਿਧਾਨ ਸਭਾ ਦੀਆਂ, ਅਤੇ ਆਮ ਆਦਮੀ ਪਾਰਟੀ ਨੂੰ ਕਿੰਨੀਆਂ ਸੀਟਾਂ ਮਿਲੀਆਂ ਸੀ, 92 ਯਾਨੀ 92 ਸੀਟਾਂ ਮਿਲੀਆਂ ਸੀ। ਅਤੇ ਮੁੱਖ ਮੰਤਰੀ ਦੇ ਨਾਮ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਪੰਜਾਬ ਦਾ CM ਨਿਯੁਕਤ ਹੋਇਆ ਸੀ। ਇਸ ਤੋਂ ਬਾਅਦ ਕੁਐਸਚਨ ਨੰਬਰ 6 ਦੀ ਗੱਲ ਕਰੀਏ, ਮਣੀਪੁਰ ਦੀਆਂ ਵਿਧਾਨ ਸਭਾ ਚੋਣਾਂ 2022 ਵਿੱਚ ਕਿਹੜੀ ਪਾਰਟੀ ਨੇ ਬਹੁਮਤ ਹਾਸਿਲ ਕੀਤੀ ਸੀ। ਤਾਂ ਮਣੀਪੁਰ ਵਿੱਚ ਵੀ BJP ਨੇ ਹੀ ਹਾਸਿਲ ਕੀਤੀ ਸੀ ਬਹੁਮਤ ਸਿੱਟਾ। ਅਤੇ ਕੁੱਲ ਸਿੱਟਾਂ ਦੀ ਗੱਲ ਕਰੀਏ, ਮਣੀਪੁਰ ਵਿੱਚ ਕਿੰਨੀਆਂ, 60 ਟੋਟਲ ਸਿੱਟਾਂ ਨੇ, ਕੁੱਲ ਸਿੱਟਾਂ ਨੇ। ਅਤੇ ਭਾਜਪਾ ਨੇ ਨੂੰ ਕਿੰਨੀਆਂ ਸਿੱਟਾਂ ਹਾਸਿਲ ਹੋਈ ਸੀ, 32 ਸਿੱਟਾਂ ਹਾਸਿਲ ਹੋਈ ਸੀ। ਇਸ ਤੋਂ ਇਲਾਵਾ ਜਿਹੜਾ ਮਣੀਪੁਰ ਦਾ CM ਹੈ, ਮੁੱਖ ਮੰਤਰੀ, ਉਸਦਾ ਨਾਮ ਕੀ ਹੈ, ਐਨ ਬੀਰੇਨ ਸਿੰਘ ਹੈ ਇਸਦਾ ਨਾਮ, ਯਾਦ ਰੱਖੋ ਐਗਜ਼ਾਮ ਵਿੱਚ ਬਹੁਤ ਵਾਰ ਰਿਪੀਟ ਹੁੰਦਾ ਇਹ। ਅਤੇ ਮਣੀਪੁਰ ਦੀ ਰਾਜਧਾਨੀ ਇੰਫਾਲ ਹੈ। ਓਕੇ, ਰਾਜਧਾਨੀ ਅਤੇ CM ਬਾਰੇ ਕਾਫੀ ਵਾਰ ਇੱਕ ਅੱਧਾ ਕੁਐਸਚਨ ਬਣਦਾ ਹੈ, ਇੱਕ ਕੁਐਸਚਨ ਤਾਂ ਪੱਕਾ ਹੀ ਬਣਦਾ ਇਹ, ਚੰਗੀ ਤਰ੍ਹਾਂ ਸਾਰੇ ਹੀ ਸਟੇਟ ਦੇ ਤੁਸੀਂ ਯਾਦ ਕਰ ਲਿਓ। ਇਸ ਤੋਂ ਬਾਅਦ ਕੁਐਸਚਨ ਨੰਬਰ 10 ਦੀ ਗੱਲ ਕਰੀਏ, ਭਾਰਤ ਵਿੱਚ ਇੱਕ ਮੁੱਖ ਮੰਤਰੀ ਨੇ ਬਜਟ ਪੇਸ਼ ਕਰਨ ਲਈ ਗੋਬਰ ਦੁਆਰਾ ਬਣਾਏ ਗਏ ਬੈਗ ਦੀ ਵਰਤੋਂ ਕੀਤੀ, ਉਸਦਾ ਨਾਮ ਕੀ ਸੀ। ਮਤਲਬ ਕੁਐਸਚਨ ਕੀ ਕਹਿੰਦਾ ਹੈ, ਜਦੋਂ ਬਜਟ ਪੇਸ਼ ਕਰਨ ਗਿਆ ਕੋਈ ਮੁੱਖ ਮੰਤਰੀ ਸੀ, ਉਸ ਕੋਲ ਬੈਗ ਸੀ ਜਿਹੜਾ ਕਿ ਗੋਬਰ ਤੋਂ ਬਣਿਆ ਹੋਇਆ ਸੀ, ਮਤਲਬ ਗੋਬਰ ਤੋਂ ਪ੍ਰੋਡਕਟ ਬਣਿਆ ਹੋਇਆ ਸੀ, ਔਰਗੈਨਿਕ ਟਾਈਪ ਦਾ ਜਿਹੜਾ ਬੈਗ ਸੀ ਉਸਦੇ ਕੋਲ। ਤਾਂ ਕਰਕੇ ਕਾਫੀ ਨਿਊਜ਼ ਵਿੱਚ ਵੀ ਪ੍ਰਚਲਿਤ ਹੋਈ ਹੈ ਇਹ,
ਤਾਂ ਇਹ ਆਪਸ਼ਨ ਹੈ ਤੁਹਾਡੇ ਕੋਲ ਸਾਹਮਣੇ, ਤਾਂ ਇਸ ਦਾ ਜਿਹੜਾ ਰਾਈਟ ਆਨਸਰ ਹੋਵੇਗਾ ਆਪਸ਼ਨ ਨੰਬਰ ਬੀ, ਭੁਪੇਸ਼ ਬਘੇਲ ਹੋ ਜਾਵੇਗਾ। ਅਤੇ ਇਹ ਭੁਪੇਸ਼ ਬਘੇਲ ਛੱਤੀਸਗੜ੍ਹ ਦਾ ਮੁੱਖ ਮੰਤਰੀ ਹੈ, ਠੀਕ ਹੈ, ਛੱਤੀਸਗੜ੍ਹ ਦਾ ਮੁੱਖ ਮੰਤਰੀ ਹੈ, ਅਤੇ ਛੱਤੀਸਗੜ੍ਹ ਦੀ ਰਾਜਧਾਨੀ ਕੀ ਹੈ? ਰਾਏਪੁਰ। ਓਕੇ ਦੋਸਤੋ, ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਆਪਸ਼ਨ ਨੇ ਇਹਨਾਂ ਬਾਰੇ ਵੀ ਤੁਸੀਂ ਦੇਖ ਲਓ। ਐਨ ਵੀਰੇਨ, ਜਿਵੇਂ ਕਿ ਮੈਂ ਤੁਹਾਨੂੰ ਆਲਰੇਡੀ ਦੱਸ ਦਿੱਤਾ, ਮਣੀਪੁਰ ਦਾ ਜਿਹੜਾ ਸੀਐਮ ਹੈ, ਅਤੇ ਜੈਰਾਮ ਠਾਕੁਰ ਇਹ ਹਿਮਾਚਲ ਪ੍ਰਦੇਸ਼ ਦਾ ਸੀਐਮ ਹੈ, ਅਤੇ ਅਸ਼ੋਕ ਗਹਿਲੋਟ ਹੈ ਜਿਹੜਾ ਇਹ ਰਾਜਸਥਾਨ ਦਾ ਸੀਐਮ ਹੈ। ਓਕੇ ਦੋਸਤੋ, ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਜੇ ਪਸੰਦ ਆ ਰਹੀ ਹੈ ਤਾਂ ਵੀਡੀਓ ਵਿੱਚ ਯੈਸ ਲਿਖ ਕੇ ਕਮੈਂਟ ਕਰ ਦਿਓ। ਓਕੇ ਦੋਸਤੋ, ਕੁਐਸਚਨ ਨੰਬਰ 11 ਦੀ ਗੱਲ ਕਰੀਏ, ਭਾਰਤੀ ਰਾਜਦੂਤ ਮੁਕਲ ਆਰੀਆ, ਮੁਕਲ ਆਰੀਆ ਨਾਮ ਦਾ ਇੱਕ ਰਾਜਦੂਤ ਸੀ ਭਾਰਤ ਦਾ, ਠੀਕ ਹੈ, ਜੋ 6 ਮਾਰਚ 2022 ਨੂੰ ਉਸਦੀ ਮੌਤ ਹੋ ਗਈ। ਇਹ ਮੁਕਲ ਆਰੀਆ ਸੀ ਜੋ ਭਾਰਤ ਦਾ ਅੰਬੈਸਡਰ ਸੀ ਜਾਂ ਰਾਜਦੂਤ ਸੀ। ਇਹ ਕਿਹੜੇ ਭਾਰਤ ਕਿਸ ਦੇਸ਼ ਵਿੱਚ ਇਹ ਆਪਣੀ ਨੁਮਾਇੰਦਗੀ ਕਰ ਰਿਹਾ ਸੀ, ਮਤਲਬ ਕਿ ਆਪਣੀ ਡਿਊਟੀ ਦੇ ਰਿਹਾ ਸੀ? ਆਪਸ਼ਨ ਨੀਚੇ ਨੇ, ਪਰ ਇਸਦਾ ਰਾਈਟ ਆਂਸਰ ਹੋਵੇਗਾ ਫਿਲੀਪੀਨਸ ਵਿੱਚ ਇਹ ਸੀ ਜੋ ਭਾਰਤ ਦੇ ਰਾਜਦੂਤ ਵਜੋਂ ਤੈਨਾਤ ਕੀਤਾ ਗਿਆ ਸੀ, ਠੀਕ ਹੈ। ਇਸ ਤੋਂ ਇਲਾਵਾ ਫਿਲੀਪੀਨਸ ਦਾ ਜਿਹੜਾ ਰਾਸ਼ਟਰਪਤੀ ਹੈ, ਫਿਲੀਪੀਨਸ ਵਿੱਚ ਪ੍ਰਾਈਮ ਮਿਨਿਸਟਰ ਨਹੀਂ ਹੁੰਦਾ, ਉੱਥੇ ਸਿਰਫ ਰਾਸ਼ਟਰਪਤੀ ਹੁੰਦਾ ਹੈ, ਤਾਂ ਉਸਦਾ ਨਾਮ ਕੀ ਹੈ? ਰੋਡਰੀਗੋ ਦੁਤੇਰੇਤੇ, ਠੀਕ ਹੈ, ਇਹ ਨਾਮ ਹੈ, ਅਜੀਬ ਜਿਹਾ ਨੇਮ ਹੈ ਨਾ। ਅਤੇ ਇਸ ਤੋਂ ਇਲਾਵਾ ਫਿਲੀਪੀਨਸ ਦੀ ਰਾਜਧਾਨੀ ਕਈ ਵਾਰ ਐਗਜ਼ਾਮ ਵਿੱਚ ਪੁੱਛ ਲਈ ਜਾਂਦੀ ਹੈ, ਤਾਂ ਮਨੀਲਾ ਇਸਦੀ ਰਾਜਧਾਨੀ ਹੈ। ਅਤੇ ਜਿਵੇਂ ਆਪਾਂ ਮੁਦਰਾ ਦੀ ਗੱਲ ਕਰੀਏ, ਜਿਵੇਂ ਆਪਾਂ ਆਪਣੇ ਭਾਰਤ ਵਿੱਚ ਕੀ ਕਹਿ ਦਿੰਦੇ ਹਾਂ, ਐਨੇ ਰੁਪਈਏ ਦੇ ਦਿਓ, ਉੱਥੇ ਰੁਪਈਆਂ ਦਾ ਨਾਮ ਕੀ ਹੈ? ਪੀਸੋ ਹੈ, ਪੀਸੋ ਕਹਿੰਦੇ ਨੇ, ਫਿਲੀਪੀਨ ਪੀਸੋ ਉੱਥੇ ਦੀ ਕਰੰਸੀ ਦਾ ਨਾਮ ਹੈ। ਇਸ ਤੋਂ ਬਾਅਦ ਕੁਐਸਚਨ ਨੰਬਰ 12 ਦੀ ਗੱਲ ਕਰੀਏ, ਕੇਂਦਰ ਸਰਕਾਰ ਨੇ ਭਾਰਤ ਦੇ ਫਲੈਗ ਕੋਡ ਵਿੱਚ ਸੰਸ਼ੋਧਨ ਕੀਤਾ ਹੈ ਅਤੇ ਪ੍ਰਵਾਨਗੀ ਦਿੱਤੀ ਹੈ ਕਿ ਹੁਣ ਭਾਰਤ ਵਿੱਚ ਕਿਸ ਤਰ੍ਹਾਂ ਦੇ ਝੰਡੇ ਬਣਾਏ ਜਾਣਗੇ। ਤਾਂ ਭਾਰਤ ਸਰਕਾਰ ਨੇ ਇਹ ਮਨਜ਼ੂਰੀ ਦੇ ਦਿੱਤੀ ਹੈ ਕਿ ਹੁਣ ਭਾਰਤ ਵਿੱਚ ਪੋਲੀਐਸਟਰ ਫਲੈਗ ਵੀ ਬਣਾਏ ਜਾਣਗੇ, ਠੀਕ ਹੈ। ਪਹਿਲਾਂ ਕੀ ਸੀ, 2 ਕੁ ਸਾਲ ਪਹਿਲਾਂ ਦੀ ਗੱਲ, ਆਈ ਥਿੰਕ 2018-19 ਦੀ ਗੱਲ ਹੈ, ਉਸ ਟਾਈਮ ਕੀ ਹੈ, ਮਸ਼ੀਨਰੀ ਝੰਡੇ ਬਣਨੇ ਸਟਾਰਟ ਹੋ ਗਏ ਸੀ, ਬਟ ਕੁਝ ਟਾਈਮ ਬਾਅਦ ਹੀ ਇਹ ਕੈਂਸਲ ਕਰ ਦਿੱਤਾ ਕਿ ਮਸ਼ੀਨਰੀ ਝੰਡੇ ਨਹੀਂ ਬਣਨਗੇ, ਆਪਣੇ ਇੰਡੀਅਨ ਫਲੈਗ ਜਿਹੜੇ ਮਸ਼ੀਨਰੀ ਨਹੀਂ ਬਣਗੇ, ਹੁਣ ਜਾਂ ਤਾਂ ਹੱਥ ਨਾਲ ਬਣਦੇ ਨੇ ਜਾਂ ਹੁਣ ਇੱਕ ਹੋਰ ਨਵੀਂ ਇਹ ਜਿਹੜੀ ਸੰਸ਼ੋਧਨ ਕੀਤਾ ਹੈ, ਪੋਲੀਸਟੀਅਰ ਫਲੈਗ ਦੁਆਰਾ ਫਲੈਗ ਵੀ ਭਾਰਤ ਵਿੱਚ ਬਣਨਗੇ। ਓਕੇ, ਅਤੇ ਝੰਡੇ ਬਾਰੇ ਕੁਝ ਆਪਾਂ ਮੇਨ ਮੇਨ ਗੱਲ ਕਰੀਏ, ਝੰਡੇ ਦਾ ਸਾਈਜ਼ ਪੁੱਛ ਲਿਆ ਜਾਂਦਾ, ਇਸਦਾ ਅਨੁਪਾਤ ਹੈ 2:3 ਹੈ, ਅਤੇ ਇਸ ਨੂੰ ਕਦੋਂ ਅਪਣਾਇਆ ਗਿਆ ਸੀ? 22 ਜੁਲਾਈ 1947 ਨੂੰ ਇਹ ਆਪਣਾ ਰਾਸ਼ਟਰੀ ਝੰਡਾ ਅਪਣਾਇਆ ਗਿਆ ਸੀ। ਅਤੇ ਸਭ ਤੋਂ ਪਹਿਲਾਂ ਇਹ ਕਿਸ ਦੁਆਰਾ ਬਣਾਇਆ, ਡਿਜ਼ਾਇਨ ਕੀਤਾ ਗਿਆ ਸੀ? ਤਾਂ ਪਿੰਗਲੀ ਵੈਂਕਈ ਨਾਮਕ ਇੱਕ ਉਹ ਸੀ ਜੋ ਡਿਜ਼ਾਇਨਰ ਸੀ, ਉਸਨੇ ਝੰਡੇ ਦਾ ਨਿਰਮਾਣ ਕੀਤਾ ਸੀ। ਓਕੇ, ਕੁਐਸਚਨ ਨੰਬਰ 13 ਦੀ ਗੱਲ ਕਰੀਏ, ਰੂਸ ਅਤੇ ਯੂਕਰੇਨ ਦੀ ਜੰਗ ਦੇ ਦੌਰਾਨ ਭਾਰਤੀ ਯੂਕਰੇਨ ਵਿੱਚ ਫਸੇ ਹੋਏ ਸੀ, ਠੀਕ ਹੈ, ਇਹ ਸਭ ਨੂੰ ਪਤਾ, ਜਦੋਂ ਰੂਸ ਅਤੇ ਯੂਕਰੇਨ ਦੀ ਲੜਾਈ ਹੋਈ ਤਾਂ ਆਪਣੇ ਭਾਰਤ ਦੇ ਕੁਝ ਬੱਚੇ ਉੱਥੇ ਫਸ ਗਏ ਸੀ, ਨਾ ਤਾਂ ਉਹ ਇੱਧਰ ਆ ਸਕਦੇ ਸੀ ਨਾ ਹੀ ਹੋਰ ਕਿਤੇ ਜਾ ਸਕਦੇ ਸੀ, ਤਾਂ ਉਹਨਾਂ ਨੂੰ ਬਚਾਉਣ ਵਾਸਤੇ ਇੱਕ ਮਿਸ਼ਨ ਯਾਨੀ ਓਪਰੇਸ਼ਨ ਚਲਾਇਆ ਗਿਆ ਜਿਸ ਦੌਰਾਨ ਉਹ ਘਰ ਵਾਪਿਸ ਆ ਗਏ। ਤਾਂ ਉਸ ਓਪਰੇਸ਼ਨ ਦਾ ਨਾਮ ਕੀ ਸੀ? ਆਪਸ਼ਨ ਤੁਹਾਡੇ ਕੋਲ ਨੀਚੇ ਨੇ, ਕਾਫੀ ਇੰਪੋਰਟੈਂਟ ਪੁਆਇੰਟ ਹੈ ਦੋਸਤੋ, ਐਗਜ਼ਾਮ ਵਿੱਚ ਡੈਫੀਨੇਟਲੀ ਤੁਹਾਡੇ ਤੋਂ ਇਹ ਪੁੱਛਿਆ ਜਾਵੇਗਾ, ਯਾਦ ਕਰ ਲਿਓ। ਤਾਂ ਉਹ ਜਿਹੜਾ ਓਪਰੇਸ਼ਨ ਸੀ, ਆਪਸ਼ਨ ਨੰਬਰ ਏ ਓਪਰੇਸ਼ਨ ਗੰਗਾ ਸੀ, ਠੀਕ ਹੈ। ਓਪਰੇਸ਼ਨ ਗੰਗਾ ਦੇ ਤਹਿਤ ਜਿਹੜੇ ਸਟੂਡੈਂਟ ਫਸੇ ਹੋਏ ਸੀ ਉੱਥੇ ਯੂਕਰੇਨ ਵਿੱਚ, ਉਹਨਾਂ ਨੂੰ ਭਾਰਤ ਵਿੱਚ ਮੁੜ ਆਪਣੇ ਘਰ ਲੈ ਕੇ ਆਉਂਦਾ ਗਿਆ। ਅਤੇ ਓਪਰੇਸ਼ਨ ਗੰਗਾ ਵਿੱਚ ਕੀ ਹੋਇਆ ਸੀ? 90 ਉਡਾਣਾਂ ਉਡਾਈਆਂ ਗਈਆਂ ਸੀ, 90 ਜਿਹੜੀ ਫਲਾਈਟ ਸੀ ਉਹ ਭੇਜੀਆਂ ਗਈਆਂ ਸੀ ਭਾਰਤ ਵੱਲੋਂ, ਅਤੇ ਜਿਸ ਵਿੱਚ 20,000 ਵਿਦਿਆਰਥੀਆਂ ਨੂੰ ਵਾਪਿਸ ਘਰ ਲੈ ਕੇ ਆਇਆ ਗਿਆ ਸੀ। ਇਸ ਤੋਂ ਬਾਅਦ ਕੁਐਸਚਨ ਨੰਬਰ 14 ਦੀ ਗੱਲ ਕਰੀਏ, ਗੋਆ ਵਿਧਾਨ ਸਭਾ ਦੀਆਂ ਚੋਣਾਂ 2022 ਵਿੱਚ ਕਿਹੜੀ ਪਾਰਟੀ ਨੇ ਬਹੁਮਤ ਹਾਸਿਲ ਕੀਤੀ ਸੀ? ਤਾਂ ਦੋਸਤੋ ਇੱਥੇ ਵੀ ਭਾਜਪਾ, ਆਪਸ਼ਨ ਨੰਬਰ ਏ ਇਸ ਦਾ ਰਾਈਟ ਆਂਸਰ ਹੋ ਜਾਵੇਗਾ। ਅਤੇ ਗੋਆ ਦੀ ਰਾਜਧਾਨੀ ਦੀ ਗੱਲ ਕਰੀਏ, ਪਣਜੀ ਇਸ ਦੀ ਰਾਜਧਾਨੀ ਹੈ, ਅਤੇ ਇੱਥੇ ਮੁੱਖ ਮੰਤਰੀ ਬੀਜੇਪੀ ਦਾ ਪ੍ਰਮੋਦ ਸਾਵੰਤ ਹੈ। ਅਤੇ ਗੋਆ ਵਿੱਚ ਕੁੱਲ ਸੀਟਾਂ 40 ਸੀਟਾਂ ਨੇ, ਅਤੇ ਭਾਜਪਾ ਨੂੰ ਕਿੰਨੀ ਮਿਲੀ ਸੀ? 20 ਸੀਟਾਂ ਭਾਜਪਾ ਨੂੰ ਮਿਲੀਆਂ ਸੀ। ਕੁਐਸਚਨ ਨੰਬਰ 15 ਦੀ ਗੱਲ ਕਰੀਏ, ਝਾਂਸੀ ਰੇਲਵੇ ਸਟੇਸ਼ਨ ਦਾ ਨਾਮ ਬਦਲ ਕੇ ਕੀ ਰੱਖਿਆ ਗਿਆ ਹੈ? ਆਪਸ਼ਨ ਤੁਹਾਡੇ ਨੀਚੇ ਨੇ, ਜੇ ਤੁਹਾਨੂੰ ਪਤਾ ਤਾਂ ਵੀਡੀਓ ਵਿੱਚ ਕਮੈਂਟ ਜ਼ਰੂਰ ਕਰ ਦਿਓ। ਓਕੇ, ਅਤੇ ਇਸਦਾ ਰਾਈਟ ਆਂਸਰ ਜਿਹੜਾ ਹੋਵੇਗਾ ਆਪਸ਼ਨ ਨੰਬਰ ਬੀ ਇਸਦਾ ਰਾਈਟ ਆਂਸਰ ਹੋ ਜਾਵੇਗਾ, ਬਿਰੰਗਣੀ ਲਕਸ਼ਮੀ ਬਾਈ ਰੇਲਵੇ ਸਟੇਸ਼ਨ ਇਸਦਾ ਨਾਮ ਚੇਂਜ ਕਰਕੇ ਰੱਖਿਆ ਗਿਆ। ਇੱਕ ਕੁਐਸਚਨ ਇਗਜ਼ਾਮ ਵਿੱਚ ਈਜ਼ੀ ਦਾ ਕੁਐਸਚਨ, ਰੇਲਵੇ ਸਟੇਸ਼ਨ ਬਾਰੇ ਕਾਫੀ ਪੁੱਛਿਆ ਜਾਂਦਾ, ਤਾਂ ਤੁਸੀਂ ਯਾਦ ਰੱਖਿਓ ਭਾਰਤ ਦਾ ਸਭ ਤੋਂ ਲੰਬਾ ਰੇਲਵੇ ਜੰਕਸ਼ਨ ਜਿਹੜਾ ਉਹ ਗੋਰਖਪੁਰ ਯੂਪੀ ਵਿੱਚ ਹੈ।